खालसा बल पंजाबी ढाबा 4700 बस कर हुण सारा पेट्रोल पंप खाली करके साह लैणा अपने भाई जतिंदर सिंह जी हन हुण असीं आंध्रा च फाइनली आ गए आ हथ किदां धोणे आ इहदे उत्ते किला है उच्चे थां संगत जी अज दी वीडियो एक अलग ही नजारे दे नाल शुरू हो रही है ते अज साडे एक नवे टीम मैंबर भी आए आ ते पहला ते अपना तुसी वीर जी नूं जाणदे ही हो MJ भाजी फेमस फॉर एवर ते ए भाजी अपने भाई जतिंदर सिंह जी हन ए वीर जी मोहाली तो रहण वाले हन ते हैदराबाद अज आए अपना मिलाप होया अगे गुरु साहब कृपा करन एक दो दिन वास्ते असी इकट्ठे यात्रा करांगे आओ हुण आपां वीडियो दी अज दी शुरू करदे आं जी वाहिगुरु जी का खालसा वाहिगुरु जी की फतेह ते वेलकम ऑन बोर्ड असी खड़े किथे हां ओह थां तुहानूं दिखाउने आं एक अलग जी जगह है हैदराबाद तो 30-35 किलोमीटर दूर बाहर जाके इहनूं कहिंदे हन स्टैचू ऑफ इक्वैलिटी ये दुनिया का दूजे नंबर का हाईएसट सिटिंग स्टैचू है शंकराचार्य हो गए होर आचार्य दूजे हो गए इस तरह यह रामानुजाचार्य भी उन्होंने समान ही गिने जाते हैं लेकिन अपना देश छड़ के अपना प्रांत छड़ के नहीं गए शंकराचार्य ने सारा देश भ्रम के प्रचार ठीक है जी असी स्टैचू अंदर देखने नहीं जा सकना क्योंकि साडे प्लैन दे विच नहीं सी ते अगे किते ऑलरेडी पहुंचना है आओ आपां यात्रा शुरू करदे हां थोड़ी जी बाहरों आप जी दे नाल सांझ पा के अगे चलदे रहांगे इत्थे ओ सामने दूर जिहड़ा दिख रहा वा एक बड़िया होया ड्योड़ी उधरों दी एंट्रेंस है बहुत वड्डी कार पार्क बनी हुई है बहुत सारे गेट हन कोई पुराना स्थान है एक वड्डा ते उच्चा स्टैचू बनिया होया है इधर भी संगत जी 150 किलोमीटर का पेंडा ही तय कर लिया पिछे हाईवे आ आ अपनियां फौजां खलोतियां कच्चे थां ते गड्डी ला के एक गल तुहानूं होर दिखाउणी है एक तो पहला वेखो इत्थे दी मिट्टी लाल आ इह जो स्कूल च पढ़दे हुंदे सी काली मिट्टी लाल मिट्टी इन्हां इलाकियां च हुंदी आ उदों नहीं पता इधरले इलाके च लाल मिट्टी आ एक गल हुण दिखाउणी तुहानूं इह सारे साडे एक्सपर्ट्स हन अगे खड़े जदों शरीरक लोड तुसीं किते जा के आए हो तुहाडे कोल पाणी ना होवे हथ किदां धोणे आ वाइपर कर लैणे आ पासे साथी नूं कहना बैठ जा अंदर ते वाइपर चलाउणे दे आ देखो हाथ धो लैणे आ हुण हाथ धुप के ए नवीं डिस्कवरी आ लोड पैण दे उत्ते ते क्योंकि साबण भी विच ही पाया होया चलो जिस एरिए च असीं हैगे आ इत्थे बकरियां वगैरह लोकी चार रहे आ हैरानी दी गल आ कि अजकल दे मानसून दे समें दे विच वी आ पैलियां सारियां वेलियां पईआं घा MJ भाई का कहना इतने झोना तो होंगे पर यह नहीं पता मैनू भी समझ नहीं आ रही कदों होंगे मैनू तो लगता बेस्ट सीजन आही है जदों इतने मीह पेंदे होणगे पर आ सामने पहाड़ हैं जेडे बौले ही सोहने आ इन्हां करके ही असी रुके हाँ ये पहाड़ों के पत्थर ऐ लगता वा जिमें ना ऐदा रखे होंगे आ जिमें आप पिट्ठू गर्म वाली ठीकरियाँ रखते हैं कई पत्थर भावें कि बहुत व्डे व्डे टन्ना दे हिसाब ना उन्हों का भार है पर वेखण नूं ऐ लगदा जे किते एक वारी उत्ते चढ़ जाईए ना ते धक्का मार के थल्ले सुट दांगे इदां लूज पए होए आ ते इह एक्चुअल दे विच ते पुराने जिहड़े हुंदे आ जिथे लावा फुटे हुंदे आ मिलियनस ऑफ ईयरस अगो ते इहनां पहाड़ां दे विच एक बहुत सोहणी लेक भी है इस इलाके दी इह सुंदरता है तूं मेरो मेर पर्वत स्वामी ओट गही मैं तेरी ना तुम डोलो ना हम गिरते रख लीनी हर मेरी हे वाहिगुरु जी जिवें सुमेर पर्वत वड्डा मन्या जांदा है तू इदा मेरा वड्डा आसरा है तो मैं तेरा ही आसरा तकिया होया है तेरी ही ओट फड़ी हुई है हुण ना तो तू डोलदा है ते ना तू मैनूं डिगण दिंदा है तू मेरी लाज रख ली है असी हैदराबाद वालों बेंगलौर वालू जा रहे हैं रस्ते दे विच हाँ तो अजे अगे अपनी यात्रा चलती रहेगी ये महाराज ने जिहड़ा आपां नूं बंबू कट बख्शिया ड्राइवर साहब साढ़े अंदर बैठ चुके हैं
ਤੇ ਹੁਣ ਸਾਨੂੰ ਮੀਂਹ ਬੈਠਣਾ ਪੈਣਾ ਹੈ, ਗੱਡੀ ਮੋੜ ਕੇ ਤੇ ਅੱਗੇ ਚੱਲੇ ਪਾਈਏ ਜੀ। ਅਸੀਂ ਹੈ ਤੇ ਅਜੇ ਤੇਲੰਗਾਨਾ 'ਚ ਹੀ ਹਾਂ ਤੇ ਰਿਵਰ ਆ ਗਈ ਕ੍ਰਿਸ਼ਨਾ। ਇਹ ਵੀ ਗੱਲਾਂ ਚੇਤੇ ਆਉਂਦੀਆਂ ਸਕੂਲ ਦੀ ਪੜ੍ਹਾਈ ਦੀਆਂ, ਉਦੋਂ ਮਾਰਕਸ ਗਲਤ ਹੋ ਜਾਂਦੇ ਹੁੰਦੇ ਸੀ ਜਦੋਂ ਪੁੱਛਦੇ ਸੀ ਕਿਹੜੀ ਸਟੇਟ 'ਚ ਕਿਹੜੀ ਹੈਗੀ ਹੈ, ਉਦੋਂ ਪਤਾ ਨਹੀਂ ਲੱਗਦਾ। ਇਹ ਹੁਣ ਹੈਗੀ ਐਂਡ ਹੈ ਤੇ ਆਂਧਰਾ ਪ੍ਰਦੇਸ਼ ਸੀ ਪਹਿਲਾਂ, ਪਰ ਹੁਣ ਹੋ ਗਿਆ ਇਹ ਤੇਲੰਗਾਨਾ। ਆਹ ਜਿਹੜਾ ਸਾਹਮਣੇ ਤੁਹਾਨੂੰ ਇੱਕ ਟਾਪੂ ਜਿਹਾ ਦਿਖ ਰਿਹਾ ਆਈਲੈਂਡ, ਇਹਦੇ ਉੱਤੇ ਇੱਕ ਕਿਲ੍ਹਾ ਵਾ। ਹੁਣ ਤਾਂ ਜਾਣ ਲਈ ਕੋਈ ਰਸਤਾ ਨਹੀਂ ਹੈਗਾ ਕਿਉਂਕਿ ਪਾਣੀ ਚੜ੍ਹੇ ਹੋਏ ਆ ਬਾਰਿਸ਼ਾਂ ਦੇ ਦਿਨ ਹੋਣ ਕਰਕੇ। ਸਾਹਮਣੇ ਪੁੱਲ ਦੇ ਉੱਤੋਂ ਆਪਾਂ ਜਾ ਰਹੇ ਹਾਂ, ਨਦੀ ਪੂਰੀ ਚੜ੍ਹੀ ਹੋਈ ਆ। ਚਲੋ ਜੀ, ਕ੍ਰਿਸ਼ਨਾ ਨਦੀ ਵੀ ਦੇਖ ਲਈ, ਇੱਕ ਕਾਵੇਰੀ ਵੀ ਆਉਣੀ ਸ਼ਾਇਦ ਸਾਊਥ 'ਚ ਕਿਤੇ ਨਾ ਕਿਤੇ। ਦੇਖੋ ਜਦੋਂ ਉੱਥੇ ਪਹੁੰਚੇ ਫਿਰ ਉਹਦੀ ਗੱਲ ਕਰਾਂਗੇ। ਫਸਲਾਂ ਹੁਣ ਇੱਥੇ ਕਪਾਹ ਦੀ ਫਸਲ ਬਹੁਤ ਹੈ ਇਸ ਵੇਲੇ, ਪਿੱਛੇ ਝੋਨਾ ਵੀ ਆਇਆ ਬਹੁਤ। ਕੁਛ ਝੋਨੇ ਤਾਂ ਹੁਣੇ 5-6 ਦਿਨ ਪਹਿਲਾਂ ਲੱਗੇ ਆ, ਕੁਛ ਝੋਨੇ ਜਿਹੜੇ 1.5-2 ਮਹੀਨੇ ਪਹਿਲਾਂ ਲੱਗੇ ਹੋਏ ਆ। ਆਹ ਹੁਣ ਆਹ ਜਿਹੜੇ ਝੋਨੇ ਇੱਥੇ ਦਿਖਾਈ ਦੇ ਰਹੇ ਆ ਬਿਲਕੁਲ ਨਵੇਂ ਲੱਗੇ ਆ। ਅੱਜ ਅਸੀਂ ਆਂਧਰਾ ਪ੍ਰਦੇਸ਼ ਦੇ ਵਿੱਚ ਐਂਟਰ ਕਰ ਜਾਵਾਂਗੇ। ਅਨੰਤਪੁਰਮ 154 ਅਤੇ ਕੁਰਨੂਲ ਇਹ 6 ਕਿਲੋਮੀਟਰ ਆ, ਇਹ ਸ਼ਹਿਰ ਇੱਥੇ ਕੁਰਨੂਲ ਆ ਗਿਆ ਜੀ। ਹੁਣ ਅਸੀਂ ਆਂਧਰਾ 'ਚ ਫਾਈਨਲੀ ਆ ਗਏ ਹਾਂ, ਪਰ ਅਸੀਂ ਅਜੇ ਪੈਰ ਨਹੀਂ ਪਾਇਆ ਇੱਥੇ ਜ਼ਮੀਨ ਦੇ ਵਿੱਚ, ਅਜੇ ਅਸੀਂ ਗੱਡੀ 'ਤੇ ਹੀ ਹਾਂ। ਅਤੇ ਕੁਰਨੂਲ ਸ਼ਹਿਰ ਦਾ ਜ਼ਿਕਰ ਆਉਂਦਾ ਹੈ ਪੁਸਤਕ ਟਰੈਵਲਸ ਆਫ ਗੁਰੂ ਨਾਨਕ, ਉਹਦੇ ਵਿੱਚ ਲਿਖਿਆ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਇੱਥੇ 1-2 ਮੰਦਰ ਹਨ ਬਹੁਤ ਮਸ਼ਹੂਰ ਜਿੱਥੇ ਉਹ ਆਏ ਸਨ। ਥੋੜ੍ਹੀ ਅੱਗੇ ਕਿਤੇ ਨਾ ਕਿਤੇ ਰੁਕ ਕੇ ਅਸੀਂ ਪਤਾ ਕਰਦੇ ਹਾਂ ਕਿ ਉਹ ਮੰਦਰ ਇਸੇ ਸ਼ਹਿਰ ਦੇ ਵਿੱਚ ਹਨ ਜਾਂ ਸ਼ਹਿਰੋਂ ਬਾਹਰ ਹੈ। ਅਤੇ ਅੱਗੇ ਇੱਕ ਨਦੀ ਹੋਰ ਆ ਗਈ ਹੈ ਆਂਧਰਾ 'ਚ ਆਉਂਦੇ ਨਾ, ਟਸ਼ਨੀ ਜਿਹੇ ਹੋ ਗਏ ਹੁਣ, ਹੁਣ ਭਾਅ ਜੀ ਦੱਸਿਆ ਕਰਨਗੇ ਨਾ। ਇਹ ਆ ਗਈ ਜੀ ਤੁੰਗ ਬਦਰਾ ਰਿਵਰ, ਇਹਦੇ ਵਿੱਚ ਪਾਣੀ ਘੱਟ ਆ, ਉੱਦਾਂ ਉੱਤਰ ਗਿਆ ਪਾਣੀ ਚੜ੍ਹ ਕੇ ਅੱਗੇ ਨਾਲੋਂ। ਫੌਜਾਂ ਅੱਜ ਬੜੇ ਦਿਨਾਂ ਬਾਅਦ ਇਕੱਠੀਆਂ ਹੋਈਆਂ, ਸੋ ਗੱਪਾਂ ਛੱਪਾਂ ਕਾਫੀ ਚੱਲ ਰਹੀਆਂ ਸੀਗੀਆਂ, ਅਤੇ ਸੰਨੀ ਸਿੰਘ ਉਹੀ ਕੰਮ ਹੋ ਚੱਲਾ ਸੀ ਦਾਰਜਲਿੰਗ ਵਾਲਾ, ਅਖੀਰਲਾ ਹੀ ਬਲਿੰਕ ਕਰਨ ਦਿਆ ਕਾਫੀ ਦੇਰ ਦਾ ਕਿਤੇ, ਅਤੇ ਮਸਾਂ ਹੀ ਖਾਲਸੇ ਨੂੰ ਪਤਾ ਲੱਗਾ ਗੁਰੂ ਸਾਹਿਬ ਪਰਦੇ ਢੱਕਣ ਵਾਲੇ ਆ। ਆ ਗਿਆ ਪੈਟਰੋਲ ਪੰਪ, ਅਤੇ ਇੱਥੋਂ ਹੁਣ ਤੇਲ ਪਵਾ ਕੇ ਫਿਰ ਹੀ ਅੱਗੇ ਚੱਲਦੇ ਹਾਂ। ਆਂਧਰਾ ਦੇ ਵਿੱਚ ਬਾਕੀ ਤਾਂ ਸਾਰਾ ਕੁਛ ਵਧੀਆ, ਪਰ ਆਲੇ ਦੁਆਲੇ ਕੋਈ ਬਹੁਤੀਆਂ ਖਾਣ ਪੀਣ ਵਾਲਾ ਵਧੀਆ ਨਹੀਂ ਮਿਲਦਾ। ਪਰ ਆ ਲਓ ਜੀ ਖਾਲਸਾ ਬਲ ਪੰਜਾਬੀ ਢਾਬਾ, ਇੱਥੇ ਤਾਂ ਮੁੜ ਕੇ ਆਉਣਾ ਹੀ ਪੈਣਾ ਵੀਰਾਂ ਨੂੰ ਮਿਲਣ, ਪਹਿਲਾਂ ਤੇਲ ਪਵਾ ਲਈਏ। ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਆਉਣ ਲੱਗੇ ਮਹਾਰਾਜ, ਇਹ ਆਪਣਾ ਵਾ ਰੈਸਟੋਰੈਂਟ? ਅੱਛਾ ਅੱਛਾ, ਅਸੀਂ ਆਉਣ ਹੀ ਲੱਗੇ, ਅਸੀਂ ਪੜ੍ਹਿਆ ਸੀ ਖਾਲਸਾ ਬਲ, ਅਸੀਂ ਕਿਹਾ ਤੇਲ ਪਵਾ ਕੇ ਫਿਰ ਆਉਂਦੇ ਹਾਂ। ਆ ਗਏ ਤੁਹਾਡੇ ਕੋਲ 4600 4700, ਬਸ ਕਰ ਹੁਣ ਸਾਰਾ ਪੈਟਰੋਲ ਪੰਪ ਖਾਲੀ ਕਰਕੇ ਸਾਹ ਲੈਣਾ। ਪੈਟਰੋਲ ਮਹਿੰਗਾ ਨਾ, ਡੀਜ਼ਲ? ਅੱਛਾ ਮਹਿੰਗਾ ਵਾ ਡੀਜ਼ਲ? ਡੀਜ਼ਲ ਮਹਿੰਗਾ ਨਾ, 99 ਰੁਪਏ ਲੀਟਰ ਲੈ। ਪਹਿਲੀ ਵਾਰੀ ਮੈਨੂੰ ਲੱਗਦਾ 5000 ਨੂੰ ਟੱਚ ਕਰਨ ਲੱਗਾ ਜੀ, ਇੰਨਾ ਨਹੀਂ ਕਦੀ ਛਿੱਲ ਲੱਥੀ ਅੱਜ ਪਹਿਲੀ, ਉਹ ਲੰਘ ਗਿਆ 5000। ਭਾਈ ਸਾਹਿਬ ਚੰਗੀ ਹੀਰਾ ਫੇਰੀ ਕਰਨ ਦੇ, ਕੋਈ ਇੰਨੇ ਪੈਸੇ ਕਿੱਦਾਂ ਹੋ ਸਕਦੇ ਆ? ਚਲੋ ਚਲੋ, 5070 ਰੁਪਈਏ ਹੈ ਭਾਜੀ। ਇਹ ਆਪਣੇ ਸਾਊਥ ਇੰਡੀਆ ਦੀ ਬਹੁਤ ਤਾਰੀਫ ਕਰਦੇ ਸੀ, ਸਾਊਥ ਇੰਡੀਆ 'ਚ ਵੜੇ ਆ ਤੇ ਪਹਿਲੀ ਵਾਰੀ ਲੁੱਟ ਲਿਆ ਇਹਨਾਂ ਨੇ ਪੰਜਾਬ 'ਚ। ਇੰਨੇ ਦੇ ਨਾਲ ਤੇ ਅਸੀਂ ਜਲੇਬੀਆਂ ਪਕੌੜੇ ਵੀ ਖਵਾ ਦੇਣੇ ਸੀ, ਕਈ ਕੁਛ ਖਵਾ ਦੇਣਾ ਸੀ। ਹਾਂਜੀ ਭਾਈ ਸਾਹਿਬ ਜੀ, ਕਿਵੇਂ ਚੱਲ ਰਹੀ ਯਾਤਰਾ? ਬਹੁਤ ਮਸਤ ਵੀਰ ਜੀ, ਬਹੁਤ ਨਜ਼ਾਰਾ ਆਇਆ, ਬਹੁਤ ਫਿਰਿਆ ਪਹਿਲਾਂ ਇਸ ਇਲਾਕੇ 'ਚ ਘੁੰਮੇ ਆ, ਪਰ ਇਸ ਵਾਰ ਤੁਹਾਡੇ ਨਾਲ ਘੁੰਮਣ ਕਰਕੇ ਨਜ਼ਾਰੇ ਵੱਖਰੇ ਹੀ ਹੋ ਗਏ। ਨਜ਼ਾਰੇ ਵੱਖਰੇ ਆ ਕਿਉਂਕਿ ਅੱਗੇ ਜਾਂਦੇ ਸੀ ਤੁਰੀ ਜਾਂਦੇ ਸੀ ਤੇ ਹੁਣ ਤੁਸੀਂ ਹਰ ਥਾਂ ਨੂੰ ਇੱਕ ਵੱਖਰੀ ਨਜ਼ਰ ਜਿਹੜੀ ਦਿੰਦੇ ਹੋ, ਜਿਵੇਂ ਹੁਣ ਇਹ ਖਾਲਸਾ ਢਾਬਾ ਸਾਨੂੰ ਮਿਲਿਆ, ਹੁਣ ਅਸੀਂ ਵੀਰਾਂ ਨਾਲ ਮਿਲਾਂਗੇ। ਤੇ ਜਦੋਂ ਦੂਜੀ ਸਟੇਟ 'ਚ ਆਉਂਦੇ ਵੀਰ ਜੀ, ਬਹੁਤ ਸਵਾਦ ਆਉਂਦਾ ਜਦੋਂ ਸਿੰਘ ਟੱਕਰਦੇ ਨੇ ਜੱਫੇ ਪਾ ਪਾ ਕੇ, ਉਹ ਐਂ ਲੱਗਦਾ ਪੰਜਾਬ ਹੀ ਤੁਰਿਆ ਸਾਰਾ ਨਾਲ। ਕਮਾਲਾ ਘਰ ਤੇ ਵੀਰ ਜੀ, ਤੁਸੀਂ ਅੱਜ ਪਹਿਲੇ ਦਿਨ ਹੀ ਦੇਖੋ ਜੀ, ਕਿਉਂ ਭਾਜੀ ਠੀਕ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਫੌਜੋ ਠੀਕ ਠਾਕ ਜੀ? ਵਧੀਆ ਵਧੀਆ, ਕਿਰਪਾ ਬਾਬਾ। ਕੀ ਬਾਤ ਹੈ, ਕਦੋਂ ਕਦਾਂ ਪੈਰਾ ਲਾਇਆ ਇੱਥੇ? ਇੱਥੇ ਹੋ ਗਏ 7-8 ਸਾਲ ਜੀ। 7-8 ਸਾਲ? ਤੇ ਕਿੱਥੋਂ ਦੇ ਰਹਿਣ ਵਾਲੇ ਫੌਜਾਂ? ਗੁਰਦਾਸਪੁਰ ਦੇ। ਕਿਹੜਾ ਪਿੰਡ ਹੈ? ਢੇਸੀਆਂ ਪਿੰਡ। ਢੇਸੀਆਂ ਕਿੱਥੇ? ਧਿਆਨਪੁਰ ਕੋਟਲੀ ਲੱਗੇ। ਠੀਕ ਆ, ਅਸੀਂ ਸ਼੍ਰੀ ਗੋਬਿੰਦਪੁਰ ਦੇ ਰਹਿਣ ਵਾਲੇ ਆ। ਆਹ ਵੇਖੋ ਇੱਕ ਇਹਨਾਂ ਨੇ ਬਣਾਈ ਹੋਈ ਆ ਆਪਣੀ, ਕੀ ਕਹਿੰਦੇ ਇਹਨੂੰ, ਚੱਕੀ? ਇਹ ਚੱਕੀ ਹੈ, ਜਿਵੇਂ ਕੀ ਹੁੰਦਾ ਪੀਸਣ ਵਾਲਾ। ਇਹ ਪੀਸਣ ਵਾਲੀ ਹੈ, ਇਹ ਜਿਹੜੀ
ਅਸਲ ਵਿੱਚ ਜਦੋਂ ਤੁਸੀਂ ਸਾਊਥ ਇੰਡੀਆ ਆਓਗੇ ਜਿਤਨੇ ਡੋਸਾ ਇਡਲੀ ਬਣਦਾ ਹੈ ਇਹ ਇਸੇ ਵਿੱਚ ਹੀ ਚਾਵਲ ਦਾਲ ਸਾਰਾ ਕੁਛ ਲਗਾ ਕੇ ਇੱਕ ਇੱਕ ਘੰਟਾ ਤੱਕ ਇਸਨੇ ਪੀਸ ਕੇ ਬਰੀਕ ਬਿਲਕੁਲ ਮਲਾਈ ਵਰਗਾ ਪੀਸ ਦੇਣਾ ਇਸਨੂੰ। ਇਹ ਕਣਕ ਨੂੰ ਵੀ ਆਟਾ ਪੀਸ ਦਿੰਦੇ? ਨਹੀਂ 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 ਇਹ ਕਣਕ ਨਹੀਂ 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 ਇਹ ਕਣਕ ਆਟਾ ਨਹੀਂ ਪੀਸੇਗੀ ਇਹ ਸਿਰਫ ਚਾਵਲ ਤੇ ਪਾਣੀ ਪਾ ਕੇ ਵਿੱਚ ਉਸਨੂੰ ਬਣਾਉਂਦੇ ਨੇ ਤੇ ਪੀ ਕੇ ਥੱਲੇ ਸੁੱਟਦਾ ਜਾਂ? ਨਹੀਂ ਨਹੀਂ ਵਿੱਚ ਹੀ ਘੁੰਮਦੇ ਰਹਿਣਾ ਫਿਰ ਹੱਥ ਪਾ ਕੇ ਕੱਢ ਲੈਣਾ ਬਾਹਰ। ਆਹ ਮੋਟਰ ਥੱਲੇ ਲੱਗੀ, ਥੱਲੇ ਮੋਟਰ ਲੱਗੀ ਹੁੰਦੀ ਹੈ ਨਾਲੇ ਇਹ ਜਿਹੜਾ ਲੱਗਿਆ ਜੁਗਾੜ ਇਸ ਦੇ ਵਿੱਚ ਨਾਰੀਅਲ ਛਿਲਦੇ ਹੁੰਦੇ ਨੇ, ਨਾਰੀਅਲ ਦਾ ਖੋਪਾ ਲੈ ਕੇ ਉਸਨੂੰ ਚਟਨੀ ਬਣਾਉਣ ਵਾਸਤੇ। ਬੱਕਰੀਆਂ ਚਰਾਉਣ ਦਿਆ ਮੇਰਾ ਵੀਰ ਇੱਕ ਬੈਠਾ ਹੈ ਤੇ ਟ੍ਰੇਨ ਲਾਈਨ ਹੈ ਪਰ ਪਹਾੜ ਆ ਨਿੱਕੇ ਨਿੱਕੇ ਤੇ ਪੱਥਰਾਂ ਦੇ ਪਹਾੜ ਆ ਇਸ ਇਲਾਕੇ 'ਚ ਵੀ, ਆਹੀ ਮੇਨ ਹਾਈਵੇ ਆ ਜਿੱਥੇ ਆਪਾਂ ਜਾ ਰਹੇ ਸੀਗੇ। ਹਾਂਜੀ ਠੀਕ ਠਾਕ ਵੀਰ, ਹੁਣ ਸਿੰਘਾਂ ਵਾਲਾ ਕੰਮ ਕਰਨ ਦੇ ਆ ਤੇ ਇਹ ਗੱਲ ਨਹੀਂ ਠੀਕ, ਸਿੰਘਾਂ ਵਾਲੀ ਤੇ ਗੱਲ ਠੀਕ ਹੈ ਵੀ ਸਿੰਘਾਂ ਵਾਲਾ ਵਾਰਾ, ਪਰ ਇਹ ਨਹੀਂ ਵੀ ਮਾਇਆ ਨਹੀਂ ਲੈਣੀ, ਨਹੀਂ ਏਦਾਂ ਨਹੀਂ ਹੁਣ, ਨਹੀਂ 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 ਉਹ ਠੀਕ ਹੈ, ਨਹੀਂ ਉਹਨਾਂ ਸਾਡੇ ਤੇ ਬੋਝ ਪੈਂਦਾ ਕਿਉਂਕਿ ਦੇਖੋ ਸਾਡੇ ਵੀਰ ਪੰਜਾਬ ਤੋਂ ਇੰਨੀ ਦੂਰ ਆਂਧਰਾ ਚ ਮਿਹਨਤ ਕਰਦੇ ਹੁਣ, ਨਹੀਂ ਤੇ ਫਿਰ ਵੈਂਦੂ ਜੀ ਪਰਿਵਾਰ ਇੱਥੇ ਕਿ ਪੰਜਾਬ? ਪਰਿਵਾਰ ਕਰਨਾਟਕਾ ਜੀ ਹੋਸਪਿਟਲ ਲੱਗੇ ਦੋ ਮਹੀਨੇ ਲੱਗ ਜਾਂਦੇ, ਡੇਢ ਦੋ ਮਹੀਨੇ ਨਹੀਂ ਭਤੀਜਾ ਜੀ ਭਰਾ ਦਾ। ਹਾਂਜੀ ਹਾਂਜੀ ਬੜੀ ਵਧੀਆ, ਮਹਾਰਾਜ ਕਿਰਪਾ ਕਰਨ ਕਿਰਤ ਵਿਰਤ ਚਲੋ। ਹਾਂਜੀ ਹਾਂਜੀ ਦੂਰ ਆ ਕੇ ਇਧਰ ਆਪਣਾ ਕਰਿਆਨੇ ਦਾ ਸਮਾਨ ਜਿਸ ਤਰ੍ਹਾਂ ਉਧਰੋਂ ਇਧਰੋਂ ਟਮਾਟਰ ਲੈ ਕੇ ਜਾਂਦੇ ਆ ਜਾਂ ਲੋਹਾ ਲੋਹਾ ਵਾਲਾ ਮਸ਼ੀਨਾਂ ਚਲੋ ਲੈ ਕੇ ਜਾਂਦੇ। ਹਾਂ ਠੀਕ ਹੈ ਜੀ, ਠੀਕ ਹੈ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਇਹ ਆ ਕਿ ਵੀਰਾਂ ਨੇ ਹੁਣ ਸਾਡੇ ਕੋਲ ਮਾਇਆ ਨਹੀਂ ਲਈ, ਦੇਖੋ ਗੱਲ ਅਸਲ ਚ ਨਾ ਕਲਗੀਧਰ ਨੇ ਜਿਗਰਾ ਹੀ ਇਹਨਾਂ ਨੂੰ ਬਾਹਲਾ ਹੀ ਤਕੜਾ ਬਖਸ਼ ਦਿੱਤਾ ਹੈ ਕਿ ਨਹੀਂ। ਹੁਣ ਆਪਾਂ ਵੀ ਗੁਰੂ ਸਾਹਿਬ ਦੇ ਪੁੱਤਰ ਹਾਂ, ਚੰਗਾ ਤਾਂ ਨਹੀਂ ਲੱਗਦਾ ਪਰ ਗੱਲ ਉੱਥੇ ਮਾਇਆ ਦੀ ਨਹੀਂ ਹੁੰਦੀ, ਗੱਲ ਉੱਥੇ ਹੁੰਦੀ ਜਦੋਂ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾਂ ਪੁੱਤਾਂ ਭਾਈਆਂ ਵਾਲੀ ਹੋ ਜਾਂਦੀ ਗੱਲ ਕਿ ਇਹਨਾਂ ਦੇ ਸੀਨੇ ਵੇਖੋ ਕਿੱਡੇ ਤਗੜੇ ਦਿਲ ਬਖਸ਼ੇ ਆ, ਇੰਨੀ ਦੂਰ ਵੀ ਜਦੋਂ ਆਪਣਾ ਦੇਸ਼ ਛੱਡਿਆ ਹੋਵੇ ਮਾਇਆ ਕਮਾਉਣ ਲਈ ਤੇ ਉੱਥੇ ਆਪਣਾ ਵੀਰ ਵੇਖੋ ਤੇ ਮਾਇਆ ਭੁੱਲ ਹੀ ਜਾਵੇ ਉੱਥੇ, ਬਸ ਨਹੀਂ ਜੀ ਅਸੀਂ ਨਹੀਂ ਲੈਣਾ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦੀ ਮਿਹਨਤ ਨੂੰ ਫਲ ਲਾਉਣ, ਤਰੱਕੀਆਂ ਬਖਸ਼ਣ। ਆ ਭਾਈ ਸਾਹਿਬ ਚੱਲ ਗਏ ਆ ਸੀਤਾ ਫਲ ਖਰੀਦਣ, ਅਸੀਂ ਕਿਹਾ ਥੋੜੇ ਐਕਸਟਰਾ ਲੈ ਲਿਓ, ਪਟਿਆਲੇ ਵੀ ਭੇਜਣੇ ਆ ਕੈਪਟਨ ਸਾਹਿਬ ਨੂੰ। ਇਹ ਸੀਤਾਫਲ ਦਾ ਇਲਾਕਾ ਆ ਗਿਆ ਜੀ ਭਾਜੀ, ਇੱਥੇ ਲਾਗੇ ਬੰਨੇ ਹੁੰਦਾ ਕਿਤੇ? ਬਹੁਤ ਹੀ ਸਾਰੇ ਇਲਾਕੇ ਸੀਤਾਫਲ ਪਹਾੜ ਦੇ ਵਿੱਚ। ਇਹ ਆਪਾਂ ਹਾਈਵੇ ਤੇ ਜਾ ਰਹੇ ਹਾਂ, ਇਹਨੂੰ ਗੁੱਤੀ ਫੋਰਟ ਕਹਿੰਦੇ, ਇੱਕ ਉਹ ਸੱਜੇ ਪਾਸੇ ਪਹਾੜ ਜਿਹੜਾ ਦਿਖਦਾ ਇਹਦੇ ਉੱਤੇ ਕਿਲ੍ਹਾ ਹੈ ਉੱਚੇ ਥਾਂ। ਵੈਸੇ ਤਾਂ ਰਸਤਾ ਜਾਂਦਾ ਹੈ ਸਾਰਾ ਰਾਹ ਉੱਤੇ ਜਾਣਾ ਹੋਵੇ ਤੇ, ਪਰ ਹੁਣ ਸ਼ਾਮ ਪੈ ਗਈ ਅਸੀਂ ਜਾਣਾ ਤਾਂ ਨਹੀਂ, ਪਰ ਇਹ ਪਹਾੜ ਦੀ ਬਿਲਕੁਲ ਟੀਸੀ ਦੇ ਉੱਤੇ ਕਿਲ੍ਹਾ ਬਣਿਆ ਹੋਇਆ ਜੀ ਗੁੱਤੀ ਫੋਰਟ। ਬੈਂਗਲੁਰੂ ਅਜੇ 261 ਹੈ। ਕਿਹੜਾ ਸ਼ਹਿਰ ਹੈ ਜਿਹੜਾ ਤੁਸੀਂ ਮਿਸ ਕਰਾ ਕੇ ਆਏ ਸਾਨੂੰ? ਸ਼੍ਰੀ ਸੇਲਮ। ਸ਼੍ਰੀ ਸੇਲਮ, ਸ਼੍ਰੀ ਸੇਲਮ ਉੱਥੇ ਜਾਣਾ? ਨਹੀਂ ਉਹ ਮਿਸ ਹੋ ਗਿਆ ਨਾ ਆਪਣਾ। ਚਲੋ ਸਮਾਂ ਵੀ ਸੀਗਾ। ਹਾਂ ਤੇ ਸਮਾਂ ਹੋਣ ਦੇ ਬਾਵਜੂਦ ਮਿਸ ਹੋ ਗਿਆ। ਤੇ ਹੁਣ ਅਸੀਂ ਕਿਹੜੇ ਸ਼ਹਿਰ ਚ? ਅਨੰਤਪੁਰਮ। ਅਨੰਤਪੁਰਮ ਚ ਵੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਏ। ਸੰਗਤ ਜੀ ਜਦੋਂ ਹੈਦਰਾਬਾਦ ਤੋਂ ਗੁਰੂ ਸਾਹਿਬ ਜੀ ਇੱਧਰ ਆਏ ਹਨ, ਇਹ ਦੋ ਸ਼ਹਿਰਾਂ ਚ ਜਿਨ੍ਹਾਂ ਤੋਂ ਅਸੀਂ ਲੰਘ ਕੇ ਆਏ ਹਾਂ, ਪਹਿਲਾਂ ਕਿਹੜਾ ਸੀਗਾ? ਕਰਨੂਲ। ਕਰਨੂਲ ਉਹ ਲਿਖਿਆ ਸੀ ਸ਼ਹਿਰ, ਪਰ ਉਹਦੇ ਲਾਗੇ ਉਹ ਤੋਂ ਐਕਚੁਅਲੀ ਥੋੜੀ ਦੂਰ ਸੀ, 4 ਘੰਟੇ ਦਾ ਰਸਤਾ, ਜਿੱਥੇ ਉਹ ਮੰਦਿਰ ਹਨ ਦੋ ਤੇ ਉੱਥੇ ਆਏ ਸਨ। ਇੱਦਾਂ ਹੀ ਗੁਰੂ ਸਾਹਿਬ ਇਸ ਸ਼ਹਿਰ 'ਚ ਆਏ ਹਨ। ਕੋਈ ਇਤਿਹਾਸ ਜਾਂ ਨਿਸ਼ਾਨੀਆਂ ਨਹੀਂ ਮਿਲਦੀਆਂ, ਪਰ ਇਹ ਗੁਰੂ ਸਾਹਿਬ ਜੀ ਦਾ ਰੂਟ ਹੈ, ਸਾਨੂੰ ਅੱਜ ਇੱਥੇ ਰੁਕਣਾ ਪੈ ਗਿਆ ਤੇ ਇੱਥੋਂ ਅਸੀਂ ਅੱਗੇ ਤਾਂ ਬਾਅਦ 'ਚ ਜਾਵਾਂਗੇ, ਤਾਂ ਹੁਣ ਰਾਤ ਇੱਥੇ ਹੀ ਹੋਟਲ 'ਚ ਰੁਕਾਂਗੇ। ਆਹੀ ਮੇਨ ਹਾਈਵੇ ਅੱਗੇ ਜਾ ਰਿਹਾ ਤੇ ਹੁਣ ਫੌਜਾਂ ਚੱਲੀਆਂ ਡਿਨਰ ਕਰਨ ਤੇ ਪ੍ਰਸ਼ਾਦਾ ਪਾਣੀ ਛੱਕ ਕੇ ਆ ਕੇ ਫਿਰ ਇੱਥੇ ਆਰਾਮ ਕਰਾਂਗੇ। ਕੀ ਹੋਇਆ? ਅੱਛਾ ਉਹ ਤੇ ਪ੍ਰੈਕਟਿਸ ਕਰ ਰਹੇ ਆ, ਇਨਡੋਰ ਕ੍ਰਿਕਟ ਆ ਉਹ, ਇਨਡੋਰ ਲਾਈਟਾਂ ਵਾਲੀ ਆ, ਪਰ ਪ੍ਰੈਕਟਿਸ ਹੋਣੀ ਆ। ਉਹ ਸਾਹਮਣੇ ਲਾਈਟਾਂ ਜਿੱਥੇ ਜਗਦੀਆਂ ਭਾਜੀ ਕਹਿੰਦੇ ਕ੍ਰਿਕਟ ਖੇਡਣੀ, ਬਾਅਦ ਚ ਦੇਖਦੇ ਆ। ਹੋਈਆਂ ਭੁੱਲਾਂ ਦੀ ਮੁਆਫੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।